साउथ एशियन 360 प्रोग्राम देख रहे सारे दर्शकों का करते हैं स्वागत। और मिसिसागा मार्टिन, जी हाँ, एक नवी राइडिंग ग्रेटर टोरंटो एरिया में इस बार शामिल हुई है और वो कंजरवेटिव पार्टी की राइडिंग की जी नॉमीनेशन रेस है वो जीती है जगदीश सिंह गरेवाल जी ने। जगदीश जी, बहुत बहुत मुबारक। थैंक यू सो मच मनन जी और सारे ही दर्शकों मेरे वालों प्यार भरी सत श्री अकाल जी। जगदीश जी, नवी राइडिंग है, नवे कैंडीडेट है, किस तरह का माहौल है, किस तरह का जश्न है? बिल्कुल जी, और इस हल्के दे विच वैसे ये जिहड़ा हल्का मेरे लिए कोई पुराना नहीं है, कोई नवा नहीं है। सो जदा मैं इत्थे कैनेडा दे विच आया, इस हल्के दे विच कम करदा आ रहा हाँ माल्टन दे विच। बाकी जिहड़ा मैं शुरुआत कीती सी अपने करियर दी जर्नलिज्म दे विच करियर दी, वो अपने मैकलॉगलन एंड डेयरी एरिया दे विच पंच पाणी अखबार के दफ्तर तो शुरू की थी। उस तो बाद मेरा अपना जिहड़ा अखबार का दफ्तर इत्थे रहा है बहुत देर, तो मेरी प्रिंटिंग प्रेस भी इस हल्के दे विच है। सो ये तो एक वक्री गल है, पर जिन्हें मैं इस हल्के दे इवेंट अटेंड किए है उन्हें शायद मैं पिछले 30 साल किसी होर हल्के दे इवेंट है जिहड़े वह अटेंड नहीं किए गए। जगदीश जी, तुसी समाजिक व्यापारिक और मीडिया के बड़े जानी पछानी शख्सियत तो बड़ा तुसी काम किया ग्राउंड लैवल से पिछले तकरीबन 20-25 सालों जो तुसी कैनेडा के आए हो, तुहानू की लगता है कि तुसी किस तरह की लीडरशिप इस राइडिंग दे सकते हो जो कि बहुत ही डाइवर्स राइडिंग है मिसिसागा माल्टन की? जी, सो दो तीन गल्लां इस हल्के दियां अहम ने। पहली गल है कि सब तो वड इंडस्ट्रियलाइज्ड यह कंस्टिट्यूएंसी है, सो आलमोस्ट 85% मिसिसागा की इंडस्ट्री इस हल्के है, इसका रेवन्यू है जिहड़ा इस हल्के जाता है। सो दूसरे पासे मैं देख रहा कि इफ आई वॉक ऑन द स्ट्रीट्स ऑफ दिस कंस्टिट्यूएंसी स्पेशली ऑन माल्टन एंड सम अदर पार्ट ऑफ दिस कंस्टिट्यूएंसी, आई सी देयर सो मैनी अनएम्प्लॉयड यूथ्स आर रोमिंग ऑन द स्ट्रीट्स देयर। बट माई फर्स्ट प्रायोरिटी विल बी इफ आई बिकम इलेक्टेड इन द कमिंग इलेक्शंस दैट टू ब्रिंग skilled training programs here in this area and to connect the youth and the people of this constituency to the industrialized people of this constituency. So employable jehdi youth ne us nu banaun di bahut zarurat hai. Je main ik passe dekhde hain ki is halke de vich unemployment bahut zyada hai, dusre passe main dekh reha is halke de vich industry bahut hai, there is a disconnect somewhere. That's what I need to bridge. So ye meri priority hovegi ਭਾਵੇਂ ਹੁਣ ਤੋਂ ਲੈ ਕੇ ਈਵਨ ਆਈ ਐਮ ਗੋਇੰਗ ਟੂ ਸਟਾਰਟ ਪੁਟਿੰਗ ਮਾਈ ਇਨਪੁਟ ਇਨ ਦੇਅਰ ਟੂ ਬ੍ਰਿਜ ਦਿਸ ਗੈਪ। ਹਾਊਸ ਆਫ ਕਾਮਨਸ ਦੀ ਜਿਹੜੀ ਤੁਹਾਡੀ ਜਰਨੀ ਹੈ, ਜਿਹੜਾ ਤੁਹਾਡਾ ਸਫ਼ਰ ਹੈ, ਉਹਦਾ ਪਹਿਲਾ ਪੜਾਵ ਤੁਸੀਂ ਬੜਾ ਬਖੂਬੀ ਅੱਜ ਇਹਨੂੰ ਕੰਪਲੀਟ ਕੀਤਾ, ਉਹਦੇ ਲਈ ਬਹੁਤ ਬਹੁਤ ਮੁਬਾਰਕਬਾਦ। ਲੇਕਿਨ ਜਿਹੜਾ ਅਗਲਾ ਪੜਾਵ ਹੈ ਜਿਹੜਾ 19 ਅਕਤੂਬਰ ਨੂੰ ਇਲੈਕਸ਼ਨ ਜੇ, ਉਸ ਤੋਂ ਉਸ ਦਿਨ ਹੁੰਦੀਆਂ ਜਾਂ ਪਹਿਲਾਂ ਹੁੰਦੀਆਂ, ਜਿਹੜੇ ਤੁਹਾਡੇ ਮੇਨ ਕੰਪੀਟੀਟਰ ਨੇ ਲਿਬਰਲ ਪਾਰਟੀ ਤੋਂ ਨਵਦੀਪ ਬੈਂਸ ਜੀ, 3 ਵਾਰ ਤੋਂ ਐਮ ਪੀ ਰਹਿ ਚੁੱਕੇ ਨੇ ਔਰ ਵੈਸੇ ਵੀ ਲਿਬਰਲ ਪਾਰਟੀ ਔਰ ਲੋਕਾਂ ਵਿੱਚ ਉਹਨਾਂ ਦੀ ਕਾਫੀ ਯੂ ਨੋ ਹੀ ਇਜ਼ ਵੈਲ ਨੋਨ। ਸੋ ਤੁਹਾਨੂੰ ਕਿਸ ਤਰ੍ਹਾਂ ਦਾ ਮੈਚ, ਕਿਸ ਤਰ੍ਹਾਂ ਦਾ ਲੱਗਦਾ? ਮਾਨੋ ਜੀ, ਤੁਹਾਨੂੰ ਲੱਗਦਾ ਹੈ ਕਿ ਮੈਂ ਵੈਲ ਨੋਨ ਨਹੀਂ ਹੈਗਾ? ਜੀ, ਤੁਸੀਂ ਵੈਲ ਨੋਨ ਹੈਗੇ ਹੋ, ਲੇਕਿਨ ਮੈਂ ਉਹਨਾਂ ਦਾ ਪੋਲੀਟੀਕਲ ਸਫ਼ਰ ਦੀ ਗੱਲ ਕਰ ਰਿਹਾ ਕਿਉਂਕਿ ਉਹ 3 ਇਲੈਕਸ਼ਨਾਂ ਲੜ ਚੁੱਕੇ ਨੇ। ਉਹ ਸਿਆਸਤ ਦੇ ਵਿੱਚ ਰਹੇ ਨੇ, ਮੈਂ ਸਮਾਜ ਸੇਵਾ ਦੇ ਵਿੱਚ ਰਿਹਾ ਹਾਂ, ਪਰ ਇੱਕ ਗੱਲ ਤੁਹਾਨੂੰ ਦੱਸਦਾ ਕਿ ਜਿਸ ਦਿਨ ਤੋਂ ਇਲੈਕਸ਼ਨ ਉਹ ਹਾਰ ਗਏ ਸੀਗੇ ਉਸ ਦਿਨ ਤੋਂ ਬਾਅਦ ਉਹ ਲੋਕਾਂ ਦੇ ਵਿੱਚ ਕਿਸੇ ਵੀ ਕੰਮ ਦੇ ਵਿੱਚ ਮੈਨੂੰ ਤਾਂ ਨਜ਼ਰ ਨਹੀਂ ਆਏਗੇ। ਜੇ ਤੁਹਾਨੂੰ ਨਜ਼ਰ ਆਏ ਹੋਣਗੇ ਤਾਂ ਮੈਨੂੰ ਦੱਸ ਦਿਓ। ਮੈਂ ਜਿਹੜਾ ਸ਼ਖਸ ਹਾਂ, ਮੈਂ ਲੋਕਾਂ ਦਾ ਸ਼ਖਸ ਹਾਂ, ਮੈਂ ਜਦ ਦਾ ਕੈਨੇਡਾ ਦੇ ਵਿੱਚ ਆਇਆ ਆਪਣੇ ਪਰਿਵਾਰ ਨੂੰ ਘੱਟ ਅਤੇ ਕਮਿਊਨਿਟੀ ਨੂੰ ਵੱਧ ਟਾਈਮ ਦਿੱਤਾ, ਮੇਰਾ ਪਰਿਵਾਰ ਵੀ ਇਸ ਬਾਰੇ ਜਾਣਦਾ ਹੈ। ਸੋ ਮੈਂ ਹਮੇਸ਼ਾ ਹੀ ਲੋਕਾਂ ਦੇ ਵਿੱਚੋਂ ਵਿਚਰਨ ਵਾਲਾ ਸ਼ਖਸ ਹਾਂ ਔਰ ਮਲਟੀਕਲਚਰਲ ਜੋ ਸਾਡੀ ਇੱਥੋਂ ਦੀ ਡਾਇਵਰਸਿਟੀ ਹੈ ਉਸ ਦੇ ਵਿੱਚੋਂ ਦੀ ਵਿਚਰਨ ਵਾਲਾ ਸ਼ਖਸ ਹਾਂ। ਸੋ ਮੇਰੇ ਨਾਲ ਲੋਕ ਜੁੜੇ ਹੋਏ ਨੇ। ਸੋ ਪਾਰਟੀ ਦੀ ਤੁਸੀਂ ਗੱਲ ਕੀਤੀ ਹੈ, ਜੇ ਉਹ ਹਾਈ ਪ੍ਰੋਫਾਈਲ ਪਾਰਟੀ ਦੇ ਵਿੱਚ ਨੇ ਤਾਂ ਮੈਨੂੰ ਇਲੈਕਟ ਹੋਣ ਤੋਂ ਪਹਿਲਾਂ ਹੀ ਸਾਡੇ ਜਿਹੜੇ ਪ੍ਰਧਾਨ ਮੰਤਰੀ ਹੈ ਸਟੀਵਨ ਹਾਰਪਰ ਸਾਹਿਬ, ਉਹਨਾਂ ਦੇ ਘਰ 4 ਵਾਰ ਜਾਣ ਦਾ ਮੌਕਾ ਮਿਲਿਆ, ਹੀ ਨੋਜ਼ ਮੀ ਆਲਰੇਡੀ ਬਾਏ ਦਾ ਫਸਟ ਨੇਮ ਸੀ। ਸੋ ਕੋਈ ਇੱਦਾਂ ਦੀ ਮੈਨੂੰ ਕੋਈ ਘਬਰਾਉਣ ਵਾਲੀ ਗੱਲ ਨਹੀਂ ਲੱਗਦੀ। ਮੋਸਟ ਡਿਜ਼ਰਵਿੰਗ ਕੈਂਡੀਡੇਟ ਫਰਾਮ ਦਿਸ ਏਰੀਆ ਵਿਦ ਏ ਮੋਰ ਦੈਨ 12 ਈਅਰ ਸਟੇ ਆਫ ਇਸ ਨਿਊਜ਼ ਪੇਪਰ ਪੰਜਾਬੀ ਪੋਸਟ ਐਜ਼ ਵੈਲ ਐਜ਼ ਦ ਸੇਮ ਪੀਰੀਅਡ ਆਫ ਅਬਾਊਟ 12 ਈਅਰ ਐਜ਼ ਏ ਰੇਡੀਓ ਜਰਨਲਿਸਟ ਐਂਡ ਹੀ ਹੈਜ਼ ਟਰੈਵਲ ਟੂ ਇੰਡੀਆ ਐਂਡ ਸੋ ਮੈਨੀ ਅਦਰ ਕੰਟਰੀਜ਼ ਵਿਦ ਪ੍ਰਾਈਮ ਮਿਨਿਸਟਰ ਸਟੀਫਨ ਹਾਰਬਰ ਐਂਡ ਬਰਾਟ ਲਾਟ ਆਫ ਲਾਰੀਅਰ ਟੂ ਅਵਰ ਕਮਿਊਨਿਟੀ। ਨਾਓ ਵੀ ਹੋਪ ਹੀ ਵਿਲ ਡੂ ਦੀ ਸੇਮ ਨਾਟ ਓਨਲੀ ਫਾਰ ਅਵਰ ਇੰਡੀਅਨ ਐਂਡ ਪੰਜਾਬੀ ਕਮਿਊਨਿਟੀ ਬਟ ਫਾਰ ਆਲ ਦਾ ਸਿਟੀਜ਼ਨਸ ਆਫ ਦਾ ਕੰਟਰੀ ਐਜ਼ ਏ ਹੋਲ ਐਂਡ ਫਰਾਮ ਇਸ ਏਰੀਆ ਐਸਪੈਸ਼ਲੀ ਵਿਚ ਇਜ਼ ਬਰੈਂਪਟਨ ਐਂਡ ਮਿਸਿਸਾਗਾ ਮਾਲਟਨ। ਥੈਂਕ ਯੂ ਸੋ ਮਚ, ਵੀ ਵਿਸ਼ ਹਿਮ ਆਲ ਦਾ ਬੈਸਟ ਐਂਡ ਗੁੱਡ ਲੱਕ ਐਂਡ ਗੋਡ ਬਲੈਸ ਹਿਮ ਐਂਡ ਇਟ ਵਾਜ਼ ਏ ਵੈਰੀ ਪੀਸਫੁਲ ਵੋਟਿੰਗ ਦੈਟ ਵੀ ਐਪਰੀਸ਼ੀਏਟ ਇਟ, ਨੋ ਨੋਇਜ਼, ਨਥਿੰਗ
and everything went very well. Let us hope that we keep this tradition in the future also of a peaceful election. Thanks and thanks for the time. Thank you so much. Bye. ਸਾਡੇ ਨਾਲ ਇਸ ਵੇਲੇ ਜੁੜ ਚੁੱਕੇ ਨੇ ਮਿਸੀ ਸਾਗਾ ਬ੍ਰੈਂਪਟਨ ਸਾਊਥ ਦੇ ਕੈਂਡੀਡੇਟ ਆਫ ਰੈਕਰਡ ਫਰੋਮ ਪੀਸੀ ਪਾਰਟੀ ਅਮਰਜੀਤ ਗਿੱਲ ਜੀ। ਅਮਰਜੀਤ ਜੀ ਬਹੁਤ ਬਹੁਤ ਸਵਾਗਤ। ਥੈਂਕ ਯੂ ਸੋ ਮਚ ਮਨਨ ਜੀ। ਸਰ ਨੋਮੀਨੇਸ਼ਨ ਦੀ ਬੈਟਲਸ ਚੱਲ ਰਹੀਆਂ ਨੇ, ਮਿਸੀ ਸਾਗਾ ਮਾਲਟਨ ਦੀ ਜਿਹੜੀ ਰਾਈਡਿੰਗ ਦੇ ਕੈਂਡੀਡੇਟ ਚੁਣਨ ਦੀ ਜਿਹੜੀ ਅੱਜ ਰਸਤਾ ਹੈ ਉਹ ਕਲੀਅਰ ਹੋ ਗਿਆ, ਜਗਦੀਸ਼ ਗਰੇਵਾਲ ਜੀ ਚੁਣੇ ਗਏ ਨੇ। ਸੋ ਤੁਹਾਡਾ ਕੀ ਵਿਊ ਪੁਆਇੰਟ ਹੈ, ਤੁਹਾਨੂੰ ਕੀ ਲੱਗ ਰਿਹਾ ਨੈਕਸਟ, ਵਾਟ ਇਜ਼ ਨੈਕਸਟ? ਵੈਲ ਸਾਰਿਆਂ ਤੋਂ ਪਹਿਲਾਂ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਕੰਜ਼ਰਵੇਟਿਵ ਪਾਰਟੀ ਆਫ ਕੈਨੇਡਾ ਜਿਹੜੀ ਹੈਗੀ ਆ ਉਹ ਓਪਨ ਫੇਅਰ ਡੈਮੋਕ੍ਰੈਟਿਕ ਨੋਮੀਨੇਸ਼ਨ 'ਚ ਯਕੀਨ ਕਰਦੀ ਹੈ ਕਿ ਜਿਹੜਾ ਅੱਜ ਦੀ ਨੋਮੀਨੇਸ਼ਨ ਹੋਈ ਇਟਸ ਵਨ ਆਫ ਦ ਐਗਜ਼ਾਮਪਲ ਕਿ ਸਾਰੇ ਬੰਦਿਆਂ ਨੂੰ ਮੌਕਾ ਮਿਲਦਾ ਹੈ ਜਿਹੜੇ ਬੰਦੇ ਪਬਲਿਕ ਆਫਿਸ ਲਈ ਰਨ ਕਰਨਾ ਚਾਹੁੰਦੇ ਆ। ਦੇਵਰ ਟੂ ਗੁੱਡ ਐਕਸੀਲੈਂਟ ਕੈਂਡੀਡੇਟਸ ਕੈਮ ਫਾਰਵਰਡ, ਉਹਨਾਂ 'ਚੋਂ ਜਗਦੀਸ਼ ਗਰੇਵਾਲ ਜੀ ਅੱਜ ਜੇਤੂ ਸਾਬਿਤ ਹੋਏ ਆ। ਆਈ ਐਮ ਹੇਅਰ ਟੂ ਕੋਂਗਰੈਚੁਲੇਟ ਹਿਮ। ਕਾਫੀ ਜ਼ਿਆਦਾ ਉਹਨਾਂ ਦਾ ਕਮਿਊਨਿਟੀ 'ਚ ਕੰਮ ਕੀਤਾ ਹੋਇਆ ਹੈਗਾ ਐਂਡ ਹੀ ਵੁੱਡ ਬੀ ਅ ਵੰਡਰਫੁਲ ਐਕਸੀਲੈਂਟ ਕੈਂਡੀਡੇਟ ਫੋਰ ਮਿਸੀਸਾਗਾ ਮਾਲਟਨ ਰਾਈਡਿੰਗ ਐਂਡ ਆਈ ਵਿਸ਼ ਹਿਮ ਸਕਸੈਸ। ਐਂਡ ਮੈਨੂੰ ਪਤਾ ਹੈਗਾ ਹੈ ਕਿ ਜਿਸ ਤਰੀਕੇ ਨਾਲ ਕੰਜ਼ਰਵੇਟਿਵ ਪਾਰਟੀ ਆਫ ਕੈਨੇਡਾ ਐਂਡ ਪ੍ਰਾਈਮ ਮਿਨਿਸਟਰ ਹਾਰਪਰ ਦਾ ਹਾਰਡ ਵਰਕ ਲੋਕਾਂ ਨੂੰ ਦਿਖ ਰਿਹਾ ਹੈਗਾ ਆ, ਮੈਨੂੰ ਕੋਈ ਸ਼ੱਕ ਨਹੀਂ ਹੈਗੀ ਕਿ ਆਉਣ ਵਾਲੀ ਸਰਕਾਰ ਜਿਹੜੀ ਹੈਗੀ ਆ ਕੰਜ਼ਰਵੇਟਿਵ ਪਾਰਟੀ ਫਿਰ ਤੋਂ ਕੈਨੇਡਾ 'ਚ ਬਣਾਏਗੀ ਅਤੇ ਪੀਪਲ ਵਿਲ ਬੀ ਮੋਰ ਪ੍ਰੋਸਪਰਸ, ਦੇਰ ਵਿਲ ਬੀ ਮੋਰ ਜਿਹੜੇ ਹੈਗੇ ਆ ਬੈਨੀਫਿਟਸ ਟੂ ਦਾ ਪੀਪਲ, ਲੋਅਰ ਟੈਕਸਿਸ ਹੋਣਗੇ, ਬਿਜ਼ਨਸ ਗਰੋਥ ਹੋਏਗੀ, ਐਂਪਲ ਅਪੋਰਚੁਨਿਟੀਜ਼ ਵਿਲ ਬੀ ਦੇਅਰ ਐਂਡ ਆਈ ਐਮ ਕੰਸੀਡਰ ਲੱਕੀ ਟੂ ਬੀ ਪਾਰਟ ਆਫ ਦਿਸ ਫੇਸ। ਆਈ ਐਮ ਹੇਅਰ ਟੂ ਕੋਂਗਰੈਚੁਲੇਟ ਮਾਈ ਗੁੱਡ ਫਰੈਂਡ ਜਗਦੀਸ਼ ਗਰੇਵਾਲ ਐਂਡ ਹੀ ਡਨ ਟ੍ਰਿਮੈਂਡਸ ਜੋਬ ਇਨ ਦਾ ਕਮਿਊਨਿਟੀ। ਆਈ ਐਮ ਹੋਪਿੰਗ ਕਿ ਬਈ ਲੋਕਾਂ ਦੇ ਵਿੱਚ ਜਦ ਇਹ ਵਿਚਰਨਗੇ ਇਹਨਾਂ ਦੇ ਪੁਆਇੰਟ ਆਫ ਵਿਊਜ਼ ਜਿਹੜਾ ਪਤਾ ਲੱਗਣਗੇ ਅਤੇ ਲੋਕ ਇਹਨਾਂ ਨੂੰ ਕਮਿਊਨਿਟੀ ਸਾਰੀ ਭਰਮਾ ਹੰਗਾਰਾ ਦੇ ਕੇ ਇਸ ਰਾਈਡਿੰਗ ਤੋਂ ਜੇਤੂ ਬਣਾਏਗੀ। ਬਿਲਕੁਲ ਜੀ। ਗਿੱਲ ਸਾਹਿਬ, ਖਾਲਸਾ ਡੇ ਆ ਰਿਹਾ, ਸੋ ਕਮਿਊਨਿਟੀ ਨੂੰ ਕੋਈ ਵਧਾਈ ਸੰਦੇਸ਼ ਦੇਣਾ ਚਾਹੋ? ਬਿਲਕੁਲ, ਵਿਸਾਖੀ ਦਾ ਇੱਕ ਇਹੋ ਜਿਹਾ ਮੌਕਾ ਹੁੰਦਾ ਹੈਗਾ ਕਿ ਜਿੱਥੇ ਅਸੀਂ ਸਾਨੂੰ ਪਤਾ ਹੈਗਾ ਕਿ ਬਈ ਇਟਸ ਏ ਵੈਰੀ ਇੰਪੋਰਟੈਂਟ ਡੇ ਫੋਰ ਆਲ ਆਫ ਅਸ, ਅਤੇ ਵਿਸਾਖੀ ਦੇ ਇਹ ਮੌਕੇ 'ਤੇ ਮੇਰੇ ਵੱਲੋਂ ਸਾਰੀ ਕਮਿਊਨਿਟੀ ਨੂੰ, ਮੇਰੇ ਪਰਿਵਾਰ ਵੱਲੋਂ ਅਤੇ ਕੰਜ਼ਰਵੇਟਿਵ ਪਾਰਟੀ ਆਫ ਕੈਨੇਡਾ ਓਨਟੇਰੀਓ ਪੀਸੀ ਪਾਰਟੀ ਵੱਲੋਂ ਵਿਸਾਖੀ ਦੀਆਂ ਲੱਖ ਲੱਖ ਵਧਾਈਆਂ। ਪਰ ਸਾਹਿਬ ਦਾ ਨਾਮ ਲਿੱਤਾ, ਯੂ ਨੋ ਹੀ ਇਜ਼ ਆਰ ਲੀਡਰ ਆਫ ਦਾ ਪਾਰਟੀ। ਦੇਖੋ, ਮੈਂ ਬੀਇੰਗ ਏ ਜਰਨਲਿਸਟ ਹਰ ਪਾਰਟੀ ਦੇ ਲੀਡਰ ਨੂੰ ਮਿਲ ਚੁੱਕਿਆ ਹਾਂ, ਹਰ ਪਾਰਟੀ ਦੇ ਲੋਕਾਂ ਨਾਲ ਕੰਮ ਕਰ ਚੁੱਕਿਆ ਹਾਂ, ਚਾਹੇ ਉਹ ਥੋਮਸ ਮਲਕੇਅਰ NDP ਤੋਂ ਨੇ, ਚਾਹੇ ਉਹ ਜਸਟਿਨ ਟਰੂਡੋ ਨੇ, ਚਾਹੇ ਜਸਟਿਨ ਟਰੂਡੋ ਤੋਂ ਪਹਿਲਾਂ ਵਾਲੇ ਨੇ ਮਾਈਕਲ ਇਗਨੈਟਿਵ ਸਨ, ਜਾਂ ਫਿਰ ਹੋਰ ਜਿਹੜੇ ਪਾਲ ਮਾਰਟਨ ਤੋਂ ਲੈ ਕੇ ਜਾਂ ਕ੍ਰਿਸਚਨ ਤੋਂ ਲੈ ਕੇ, ਸੇਮ ਵੇ ਜੈਕ ਲੇਟਨ ਤੋਂ, ਥੋਮਸ ਮਲਕੇਅਰ ਤੋਂ ਲੈ ਕੇ, ਔਰ ਇਸੇ ਤਰ੍ਹਾਂ ਹੀ ਕੰਜ਼ਰਵੇਟਿਵ ਪਾਰਟੀ ਦੇ ਜਿਹੜੇ ਹੋਰ ਲੋਕ ਨੇ ਮੈਂ ਮਿਲ ਚੁੱਕਿਆ, ਸਭ ਨਾਲ ਮੈਂ ਵਨ ਔਨ ਵਨ ਇੰਟਰਵਿਊ ਕਰ ਚੁੱਕਿਆ ਹਾਂ, ਮੈਂ ਸਾਰਿਆਂ ਨੂੰ ਚੰਗੀ ਤਰ੍ਹਾਂ ਅੰਡਰਸਟੈਂਡ ਕਰਦਾ ਹਾਂ। ਸੋ ਸਾਰਿਆਂ ਨੂੰ ਸਮਝਣ ਤੋਂ ਬਾਅਦ ਹੀ, ਸਾਰਿਆਂ ਦੀਆਂ ਪੋਲਿਸੀਜ਼ ਸਮਝਣ ਤੋਂ ਬਾਅਦ ਹੀ ਮੈਂ ਇਹ ਕੰਜ਼ਰਵੇਟਿਵ ਪਾਰਟੀ ਪਿੱਕ ਕੀਤੀ ਹੈ। ਮੈਂ ਸਟੀਵਨ ਹਾਰਪਰ ਦੀ ਲੀਡਰਸ਼ਿਪ ਦਾ ਜਿਹੜਾ ਕਾਇਲ ਹਾਂ, ਸੋ ਉਸ ਦੀ ਲੀਡਰਸ਼ਿਪ ਨੂੰ ਮੈਂ ਕਬੂਲਿਆ ਹੈ, ਉਹਦੀ ਲੀਡਰਸ਼ਿਪ ਦੇ ਵਿੱਚ ਮੈਂ ਕੰਮ ਕਰਨ ਲਈ ਆਪਣੇ ਆਪ ਨੂੰ ਤਿਆਰ ਕੀਤਾ ਹੈ। ਬਿਲਕੁਲ ਜੀ। ਸਾਡੇ ਆਖਰੀ ਕੁਛ ਇੱਕ ਸਵਾਲ, ਤੁਹਾਨੂੰ ਪਤਾ ਇਸ ਰਾਈਡਿੰਗ ਵਿੱਚ ਭਾਰਤੀ ਡਾਇਸਪੋਰਾ ਬਹੁਤ ਜ਼ਿਆਦਾ ਤਾਦਾਦ ਦੇ ਵਿੱਚ ਰਹਿੰਦਾ ਹੈ। ਇੰਡੀਅਨ ਪ੍ਰਾਈਮ ਮਿਨਿਸਟਰ ਮੋਦੀ ਜੀ ਇੱਥੇ ਆ ਰਹੇ ਨੇ ਕੈਨੇਡਾ ਦੀ ਫੇਰੀ 'ਤੇ, ਤਕਰੀਬਨ 43 ਸਾਲ ਬਾਅਦ ਕਿਸੇ ਇੰਡੀਅਨ ਪ੍ਰਾਈਮ ਮਿਨਿਸਟਰ ਦੀ ਫਾਰਮਲ ਵਿਜ਼ਿਟ ਹੈ, ਉਹਦੇ ਬਾਰੇ ਤੁਹਾਡਾ ਕੀ ਵਿਊ ਪੁਆਇੰਟ? ਬਹੁਤ ਅੱਛਾ ਹੈ। ਦੇਖੋ, ਜਿੰਨੀ ਵਾਰ ਸਾਡੇ ਕੈਨੇਡੀਅਨ ਪ੍ਰਾਈਮ ਮਿਨਿਸਟਰ ਸਟੀਵਨ ਹਾਰਪਰ ਸਾਹਿਬ ਭਾਰਤ ਗਏ ਨੇ, ਮੈਂ ਉਹਨਾਂ ਦੇ ਨਾਲ ਗਏ ਹਾਂ। ਮੈਨੂੰ ਇਸ ਚੀਜ਼ ਦਾ ਮਾਣ ਹੈ, ਇੱਕ ਇੱਥੋਂ ਦੇ ਇੱਕ ਨੋਰਮਲ ਵਿਅਕਤੀ ਹੋਣ ਦਾ, ਇੱਕ ਜਰਨਲਿਸਟ ਆਪਣੀ ਕਮਿਊਨਿਟੀ ਦੇ ਵਿੱਚ ਹੋਣ ਦਾ ਮਾਣ ਹੈ ਕਿ ਸਟੀਵਨ ਹਾਰਪਰ ਸਾਹਿਬ ਦਾ ਜਿਹੜਾ ਜਹਾਜ਼ ਜਾ ਰਿਹਾ ਹੋਵੇ ਸਪੈਸ਼ਲ, ਔਰ ਉਸ ਦੇ ਕਾਕਪਿਟ ਦੇ ਵਿੱਚ ਮੈਨੂੰ ਬੈਠਣ ਦਾ ਮੌਕਾ ਮਿਲਿਆ ਹੋਵੇ, ਅਤੇ ਉੱਥੇ ਜਾ ਕੇ ਜੋ ਭਾਰਤ ਦੇ ਨਾਲ ਹੁਣ ਤੱਕ ਦੇ ਐਗਰੀਮੈਂਟਸ ਹੋਏ ਨੇ, ਜੋ ਭਾਰਤ ਦੇ ਨਾਲ ਫਰੀ ਟ੍ਰੇਡ ਐਗਰੀਮੈਂਟ ਕਰਨ ਦੀ ਦੋਹਾਂ ਮੁਲਕਾਂ ਦੀ ਆਪਸ ਵਿੱਚ ਕੋਸ਼ਿਸ਼ ਆ ਜਿਹੜੀ ਚੱਲ ਰਹੀ ਹੈ, ਮੈਂ ਉਹ ਵਿਟਨੈਸ ਕੀਤੀ ਹੈ। ਮੈਂ ਦੋਨੇ ਵਾਰ ਪ੍ਰਧਾਨ ਮੰਤਰੀ ਸਟੀਵਨ ਹਾਰਪਰ ਸਾਹਿਬ ਦੇ ਨਾਲ ਇੰਡੀਆ ਗਿਆ ਹਾਂ, ਔਰ ਮੈਂ ਇਹ ਸਭ ਕੁਝ ਵਿਟਨੈਸ ਕੀਤਾ ਹੈ। ਹੁਣ ਮੋਦੀ ਸਾਹਿਬ ਇੱਥੇ ਆ ਰਹੇ ਨੇ, ਸੋ ਉਹਨਾਂ ਦਾ ਵੀ ਕੈਨੇਡੀਅਨ ਗਵਰਨਮੈਂਟ ਸਵਾਗਤ ਕਰ ਰਹੀ ਹੈ। ਨਾਲ ਕੰਜ਼ਰਵੇਟਿਵ ਗਵਰਨਮੈਂਟ ਦਾ ਇੱਕੋ ਇੱਕ ਹੀ ਟੀਚਾ ਰਿਹਾ ਹੈ ਕਿ ਭਾਰਤ ਨਾਲ ਮੈਕਸੀਮਮ ਜਿਹੜਾ ਟ੍ਰੇਡ ਆ ਉਹ ਕੀਤਾ ਜਾਵੇ। ਅਨਫੋਰਚੁਨੇਟਲੀ 15 ਬਿਲੀਅਨ ਦਾ ਟੀਚਾ ਸੀ, ਹੁਣ ਤੱਕ ਅਸੀਂ 5 ਬਿਲੀਅਨ ਨੂੰ ਹੀ ਟੱਚ ਕਰ ਸਕੇ ਹਾਂ, ਥੋੜ੍ਹਾ ਸਾ 5 ਬਿਲੀਅਨ ਤੋਂ ਉੱਤੇ ਉੱਠਿਆ ਹੈ। ਪਰ ਹੁਣ ਮੋਦੀ ਸਾਹਿਬ ਜਿਹੜੀ ਉਹਨਾਂ ਦੀ ਐਗਰੈਸਿਵ ਅਪਰੋਚ ਹੈ, ਅਤੇ ਇੱਥੋਂ ਕੈਨੇਡੀਅਨ ਗਵਰਨਮੈਂਟ ਦੀ ਜਿਹੜੀ ਐਗਰੈਸਿਵ ਅਪਰੋਚ ਹੈ, ਦੋਵੇਂ ਰਲ ਕੇ ਜਿਹੜਾ ਵਧੀਆ ਇੱਕ ਭਾਰਤ ਦੇ ਨਾਲ ਟ੍ਰੇਡ ਆ ਜਿਹੜਾ ਉਹ ਸ਼ੁਰੂਆਤ ਹੋਵੇਗਾ। ਮੈਂ ਉਮੀਦ ਕਰਦਾ ਹਾਂ ਜਿੱਥੇ ਮੋਦੀ ਸਾਹਿਬ ਇੱਥੇ ਵੀਜ਼ਾ ਔਨ ਅਰਾਈਵਲ ਦੀ ਅਨਾਊਂਸਮੈਂਟ ਦੇ ਮੈਨੂੰ ਪਤਾ ਲੱਗਿਆ, ਉਸ ਦੇ ਨਾਲ ਨਾਲ ਹੋਰ ਜੋ ਕੁਛ ਫਰੀ ਟ੍ਰੇਡ ਨੂੰ ਹੋਰ ਵਧਾਉਣ ਦਾ ਐਗਰੀਮੈਂਟ ਕਿੰਨੇ ਹੀ ਚਿਰਾਂ ਤੋਂ ਉਡੀਕ ਹੈ, ਉਸ ਦੇ ਉੱਤੇ ਵੀ ਸਹੀ ਪਾ ਕੇ ਜਾਣਗੇ। ਸੋ ਸਾਡਾ ਭਾਰਤ ਦਾ ਅਤੇ ਕੈਨੇਡਾ ਦਾ
जिहड़ा आपसी व्यापार है वह वधे, कैनेडा दे विच भी वध रुज़गार पैदा होवे, भारत दे विच भी साडी मातृभूमि है उत्थे भी वधदा जिहड़ा रुज़गार उह पैदा होवे, दोहें मुल्क एक वधिया जिहड़ा काम उह कर सकण। ਸਾਡੇ ਦਰਸ਼ਕਾਂ ਨੂੰ ਵਿਊਰਸ ਨੂੰ ਕੋਈ ਆਖਰੀ ਸੰਦੇਸ਼ ਦੇਣਾ ਚਾਹੋ, ਕਿਸ ਤਰ੍ਹਾਂ ਤੁਹਾਡੀ ਕੈਂਪੇਨ ਦੇ ਨਾਲ ਜੁੜ ਸਕਦੇ ਨੇ, ਤੁਹਾਡੇ ਬਾਰੇ ਹੋਰ ਜਾਣਕਾਰੀ ਲੈ ਸਕਦੇ ਨੇ, ਕੋਈ ਫੋਨ ਨੰਬਰ, ਵੈਬਸਾਈਟ? ਮੈਂ ਇਹ ਦੱਸਣਾ ਚਾਹੁੰਦਾ ਆਪਣੇ ਦਰਸ਼ਕਾਂ ਨੂੰ ਕਿ ਅੱਜ ਜਿਹੜੀ ਸਾਡੀ ਨੋਮੀਨੇਸ਼ਨ ਦੀ ਇਲੈਕਸ਼ਨ ਸੀਗੀ ਇਹਦੇ 'ਚ ਨਾ ਮੈਂ ਜਿੱਤਿਆ ਹਾਂ ਨਾ ਕੋਈ ਹਾਰਿਆ, ਇਹ ਸਾਡੀ ਆਪਣੀ ਪਾਰਟੀ ਦਾ ਇੱਕ ਪ੍ਰੋਸੈਸ ਸੀ, ਉਸ ਪ੍ਰੋਸੈਸ ਦਾ ਪਹਿਲਾ ਪੜਾਅ ਅਸੀਂ ਤੈਅ ਕੀਤਾ ਹੈ ਅਤੇ ਹੁਣ ਅਗਲੇ ਪੜਾਅ ਦੇ ਵਿੱਚ ਅਸੀਂ ਜਾਣਾ ਹੈ। ਐਕਚੁਅਲ ਜਿਹੜੀ ਸਾਡੀ ਫਾਈਟ ਹੈ ਉਹ ਹੁਣ ਸ਼ੁਰੂ ਹੋਈ ਹੈ, ਐਕਚੁਅਲ ਜਿਹੜੀ ਸਾਡੀ ਇਲੈਕਸ਼ਨ ਹੈ ਉਹਦੀ ਜਿਹੜੀ ਪ੍ਰੋਸੈਸ ਹੈ ਉਹ ਹੁਣ ਸ਼ੁਰੂ ਜਿਹੜਾ ਉਹ ਹੋਇਆ ਹੈ। ਸੋ ਉਸ ਦੇ ਲਈ ਇੱਕ ਬਹੁਤ ਵੱਡੀ ਮੈਨੂੰ ਤੁਹਾਡੇ ਸਹਿਯੋਗ ਦੀ ਜ਼ਰੂਰਤ ਹੈ। ਪਿਛਲੇ 3 ਦਹਾਕਿਆਂ ਤੋਂ ਜਿੱਥੇ ਕਿਤੇ ਵੀ ਭਾਈਚਾਰੇ ਨੇ ਆਵਾਜ਼ ਮਾਰੀ ਹੈ, ਮੈਂ ਹਮੇਸ਼ਾ ਹੀ ਤਤਪਰ ਰਿਹਾ ਹਾਂ ਆਉਣ ਲਈ, ਔਰ ਇਸ ਵਾਰ ਵੀ ਜਿੱਦੇ ਕਿਤੇ ਵੀ ਜ਼ਰੂਰਤ ਹੋਵੇ ਮੈਂ ਆਵਾਂਗਾ। ਪਰ ਇਸ ਵਾਰ ਮੈਂ ਤੁਹਾਤੋਂ ਇਹ ਮੰਗ ਕਰ ਰਿਹਾ ਹਾਂ ਕਿ ਬਹੁਤ ਸਾਰੇ ਐਸੇ ਮੁੱਦੇ ਨੇ ਜਿਨ੍ਹਾਂ ਬਾਰੇ ਮੈਂ ਆਵਾਜ਼ ਉਠਾਉਂਦਾ ਰਿਹਾ ਹਾਂ। ਆਹ ਜੇ ਪਰਸੋਂ ਹੀ ਸਾਡੀ ਇੱਥੋਂ ਦੀ ਪ੍ਰੀਮੀਅਰ ਨੇ ਹਿੰਟ ਦਿੱਤੇ ਨੇ ਕਿ ਜਿਹੜਾ ਕੰਜ਼ਰਵੇਟਿਵ ਪਾਰਟੀ ਦਾ ਕੈਂਡੀਡੇਟ ਬਣ ਰਿਹਾ ਵਾ ਇੱਥੋਂ ਮਿਸਿਸਾਗਾ ਮਾਲਟਨ ਤੋਂ, ਉਹ ਜਿਹੜਾ ਸੈਕਸ ਐਜੂਕੇਸ਼ਨ ਕਰਿਕੁਲਮ ਦਾ ਬਹੁਤ ਮੁੱਦਾ ਜਿਹੜਾ ਉਭਾਰ ਰਿਹਾ ਵਾ, ਯੈਸ ਇਹ ਕਿਉਂਕਿ ਆਈ ਬਲੀਵ ਕਿ ਇਹ ਜੋ ਕੁਛ ਲਿਬਰਲ ਕਰ ਰਹੀ ਹੈ ਸਾਡੇ ਨਾਲ, ਇਹ ਦੈਟ ਡਜ਼ਨ ਲਾਈਨ ਵਿਦ ਆਰ ਵੈਲਿਊਜ਼ ਹੇਅਰ, ਸੋ ਦੈਟ ਡਜ਼ਨ ਲਾਈਨ ਵਿਦ ਆਰ ਪ੍ਰਿੰਸੀਪਲ ਹੇਅਰ। ਸੋ ਉਹ ਜਿਹੜਾ ਕੁਛ ਹੈ ਅਸੀਂ ਐਸੇ ਮੁੱਦਿਆਂ ਦੇ ਉੱਤੇ, ਇਹ ਇਕੱਲਾ ਨਹੀਂ ਹੋਰ ਬਹੁਤ ਸਾਰੇ ਮੁੱਦਿਆਂ ਦੇ ਉੱਤੇ ਮੈਂ ਗੱਲਬਾਤ ਜਿੱਥੇ ਕਰਦਾ ਰਿਹਾ ਕਰਦਾ ਵੀ ਰਹਾਂਗਾ, ਅਤੇ ਜੋ ਸਾਡੇ ਸਮਾਜ ਦੇ ਲਈ, ਸਾਡੇ ਇਸ ਮਲਟੀਕਲਚਰ ਮੁਲਕ ਦੇ ਲਈ, ਜੋ ਸਾਡੇ ਅਸੀਂ ਵੱਖ ਵੱਖ ਧਰਮਾਂ ਨਾਲ ਸੰਬੰਧਿਤ, ਵੱਖ ਵੱਖ ਸੱਭਿਆਚਾਰ ਨਾਲ ਸੰਬੰਧਿਤ ਲੋਕ ਹਾਂ, ਉਹਨਾਂ ਦੇ ਜੋ ਇਸ਼ੂਜ਼ ਨੇ ਉਹਨਾਂ ਦੇ ਨਾਲ ਖੜਦਾ ਰਿਹਾ ਹਾਂ ਅਤੇ ਖੜਦਾ ਰਹਾਂਗਾ। ਸੋ ਤੁਸੀਂ ਮਦਦ ਕਰਨੀ ਹੈ ਇੱਕ ਉਸ ਸ਼ਖਸ ਦੀ ਜਿਹੜਾ ਸ਼ਖਸ ਪਿਛਲੇ 3 ਦਹਾਕਿਆਂ ਤੋਂ ਤੁਹਾਡੇ ਲਈ ਬੋਲਦਾ ਆ ਰਿਹਾ, ਅਤੇ ਇਹਦਾ ਜਿਹੜਾ ਹੁਣ ਹੈ ਅਗਲੀਆਂ ਚੋਣਾਂ ਦੇ ਵਿੱਚ ਤੁਸੀਂ ਮੇਰੀ ਸਪੋਰਟ ਕਰਨੀ ਹੈ, ਅਤੇ ਜਿੱਤ ਕੇ ਜੋ ਤੁਹਾਡੇ ਮੁੱਦੇ ਨੇ ਉਹਨਾਂ ਨੂੰ ਮੈਂ ਭਲੀ ਭਾਂਤ ਸਮਝਦਾ ਅਤੇ ਉਹਨਾਂ ਨੂੰ ਜ਼ਰੂਰ ਉਠਾਵਾਂਗਾ। ਤੁਹਾਡੀ ਕੋਈ ਵੈਬਸਾਈਟ? ਸੋ ਫਾਰ ਮੇਰੀ ਵੈਬਸਾਈਟ ਹੈ ਇਟਸ ਨੋਟ ਫੁੱਲੀ ਡਿਵੈਲਪਡ, ਇਟਸ ਓਨਲੀ ਸਮਾਲ ਇਨਫੋਰਮੇਸ਼ਨ ਔਨ ਇਟ, ਕਿਉਂਕਿ ਇਲੈਕਸ਼ਨ ਜਿੱਤਣ ਤੋਂ ਬਾਅਦ ਹੁਣ ਪਾਰਟੀ ਆ ਜਿਹੜੀ ਉਹ ਆਪਣੇ ਦਿਸ਼ਾ ਨਿਰਦੇਸ਼ ਹੇਠ ਜਿਹੜੀ ਆਪਣੀ ਵੈਬਸਾਈਟ ਬਣਾਏਗੀ। ਵੈਸੇ jagdishgarewal.com ਜਿਹੜੀ ਮੇਰੀ ਵੈਬਸਾਈਟ ਹੈ। ਆ ਸੀਗੀ ਸਾਡੀ ਅੱਜ ਵਿਸ਼ੇਸ਼ ਮੁਲਾਕਾਤ ਜਗਜੀਤ ਸਿੰਘ ਗਰੇਵਾਲ ਜੀ ਦੇ ਨਾਲ, ਜੋ ਕਿ ਹੁਣ ਕੈਂਡੀਡੇਟ ਬਣ ਚੁੱਕੇ ਨੇ ਮਿਸਿਸਾਗਾ ਮਾਲਟਨ ਦੀ ਨਵੀਂ ਫੈਡਰਲ ਰਾਈਡਿੰਗ ਦੇ ਲਈ। 19 ਅਕਤੂਬਰ ਨੂੰ ਇਲੈਕਸ਼ਨਸ ਹੋਣੀਆਂ ਨੇ ਜੋ ਕਿ ਸੈੱਟ ਡੇਟ ਹੈ, ਜੇ ਉਸ ਤੋਂ ਪਹਿਲਾਂ ਹੋ ਜਾਣ ਤਾਂ ਯੂ ਨੋ ਡੈਫੀਨੇਟਲੀ ਆਈ ਐਮ ਹੋਪਿੰਗ ਕਿ ਇਹਨਾਂ ਦੀ ਜਿਹੜੀ ਟੀਮ ਹੈ ਉਹ ਤਿਆਰ ਹੋਏਗੀ। ਸੋ ਅਸੀਂ ਆਉਣ ਵਾਲੇ ਦਿਨਾਂ ਵਿੱਚ ਗ੍ਰੇਟਰ ਟੋਰਾਂਟੋ ਏਰੀਆ ਦੇ ਵਿੱਚ ਹੋਰ ਰਾਈਡਿੰਗਸ ਦੇ ਜਿਹੜੇ ਕੈਂਡੀਡੇਟਸ ਨੇ ਉਹਨਾਂ ਦੀ ਗੱਲਬਾਤ ਵੀ ਤੁਹਾਡੇ ਨਾਲ ਕਰਾਉਂਦੇ ਰਹਾਂਗੇ। ਬੜਾ ਹੀ ਇੰਪੋਰਟੈਂਟ ਹੈ ਟਾਈਮ ਪੀਰੀਅਡ ਅਗਲੇ 4-5 ਮਹੀਨੇ ਕੈਨੇਡਾ ਦੀ ਸਿਆਸਤ ਦੇ ਵਿੱਚ, ਤੁਹਾਡੇ ਜਿਹੜੇ ਵੀ ਇਸ਼ੂਜ਼ ਨੇ, ਕੰਸਰਨਸ ਨੇ ਇਹਨਾਂ ਕੈਂਡੀਡੇਟਸ ਦੇ ਸਾਹਮਣੇ ਜ਼ਰੂਰ ਲੈ ਕੇ ਆਓ, ਤਾਂ ਕਿ ਇਨਫੋਰਮਡ ਔਰ ਇੰਗੇਜਡ ਜਿਹੜੀ ਤੁਹਾਡੀ ਓਪੀਨੀਅਨ ਹੈ ਉਹ ਉੱਥੇ ਪਹੁੰਚ ਸਕੇ ਹਾਊਸ ਆਫ ਕਾਮਨਸ ਦੇ ਵਿੱਚ। ਸਾਊਥ ਏਸ਼ੀਅਨ 360 ਪ੍ਰੋਗਰਾਮ ਦੇਖਣ ਲਈ ਬਹੁਤ ਬਹੁਤ ਧੰਨਵਾਦ। ਦਿਸ ਇਜ਼ ਮਨਨ ਗੁਪਤਾ ਸਾਈਨਿੰਗ ਆਫ ਫਰੋਮ ਰੈੱਡ ਰੋਜ਼ ਕਨਵੈਨਸ਼ਨ ਸੈਂਟਰ ਐਟ ਦ ਵਿਕਟਰੀ ਪਾਰਟੀ ਆਫ ਜਗਦੀਸ਼ ਗਰੇਵਾਲ।